अस्सलाम वालेकुम। तुसी वेख रहे हो कोकटल डिजिटल यूके, जिहदे विच असी प्रोग्राम लैके आए हाँ। फिर क्या है, इस प्रोग्राम दे विच असी लोकां दे वड्डे वड्डे मसले हल करने हैं। तो वेखने अच साढ़े को किहड़े नवे मेहमान आए ने मसला लैके, तो नाल तुहानूं एक गल दस्सदा मैं। अज का जिहड़ा मसला है उहदे विच एक बहुत वड्डा पब्लिक मैसेज है, तो यह वीडियो हर बंदे ने लाजमी शेयर करनी है, एक नेकी की खातिर कि एक नेकी हैगी है, एक नेक सदका जारिया है, इन्हें लाजमी शेयर करना ताकि हर बंदे तक यह मैसेज साडा पहुँच सके। अस्सलाम वालेकुम सर, वालेकुम सलाम सर। की हाल है? सर अल्लाह की बड़ी रहमत, सानू एक मसला है, साडा मसला दूर कर दियो। असीं तुहाडे चैनल दा सुन के आए हुकम हैं करो सर, हुकम सर। करो। ये दो बंदे ने सारा दिन छत के उत्ते पतंगबाजी करते रहते हैं, गुड़िया उड़ाते हैं, वादा लाते हैं, बरकत लाते अच्छा हैं। देखो इतने भी शुरू हो गए हैं, इन्हों तो असीं बहुत तंग है। छट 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 मैडम ने भी यही शिकायत है। हेलो, ऐसी कह रहे हो? ऑफिस है की करन दे, इतने भी छत पार देंगे गुड्डी मार के तुहाडी। छट छट देखो सर, इन्हें रोक दे नहीं तुसी। दिल्ली छाड़, दिल्ली दिल्ली छाड़। हाँ, कटें दी पई उत्ते पा, उत्ते उत्ते पा, उत्ते छाड़ वर तो कपड़ा उत्ते पा। वेख दियो सर तुसी। अच्छा मेरी गल सुनो, की करते पे हो? मैं वो देखो पेचा लग गया। केड़ा पेचा लग गया? वेखते पे नहीं हन्ने हो? नहीं रहा की काम कर रहे हो? काम करना देने पर पता घूमने पाबंदी लाई हुई, तुसी फिर काम कर रहे हो। कई बार ये फरे गए ने, मैं बलोना पुलिस होने नहीं मोड़ते। छाड़ बलोना ਹੋਣਾ ਤੇਰਾ ਲਾਇਨ ਲੱਭਿਆ ਮੈਡਮ, ਇਹਨਾਂ ਤੋਂ ਬਹੁਤ ਤੰਗ ਹੈ ਮੈਡਮ। ਇਹਨਾਂ ਨੂੰ ਦੱਸੋ ਜ਼ਰਾ ਕੀ ਕਰਦੇ ਨੇ। ਮਸਲਾ ਤੁਹਾਨੂੰ ਕੀ ਤੰਗੀ ਸਰ? ਤੁਹਾਡੇ ਸਾਹਮਣੇ ਵੇਖੋ ਨਾ ਤੁਸੀਂ ਕੀ ਕਰ ਰਹੇ ਨੇ। ਉਹ ਤਾਂ ਠੀਕ ਹੈ, ਗੁੱਡੀ ਉਡਾ ਰਹੇ ਨੇ, ਤੁਹਾਨੂੰ ਇਹਨਾਂ ਕੀ ਮਸਲਾ ਹੋ ਰਿਹਾ, ਕੀ ਤੰਗੀ ਹੋ ਰਹੀ ਹੈ? ਸਰ ਸਾਡੇ ਛੋਟੇ ਛੋਟੇ ਬੱਚੇ ਨੇ ਤੇ ਇਹਨਾਂ ਦੀ ਵਜ੍ਹਾ ਤੋਂ ਪਰੇਸ਼ਾਨੀ ਸਾਨੂੰ ਬਹੁਤ ਜ਼ਿਆਦਾ। ਕੀ ਬੱਚੇ ਤੰਗ ਕਰਦੇ ਨੇ? ਕੀ ਕਹਿੰਦੇ ਨੇ ਬੱਚੇ? ਵੀ ਕਹਿੰਦੇ ਨੇ ਕਿ ਅਸੀਂ ਗੁੱਡੀ ਉਡਾਣੀ ਹੈ। ਬੱਚੇ ਵੀ ਇਹਨਾਂ ਨੂੰ ਵੇਖ ਕੇ ਕਹਿੰਦੇ ਸੀ ਗੁੱਡੀ ਬਿਲਕੁਲ, ਉਹ ਵੀ ਐਸੇ ਜਿਸ ਤਰ੍ਹਾਂ ਕਰ ਰਹੇ ਨੇ ਉਹ ਵੀ ਬੱਚੇ ਵੀ ਇਸ ਤਰ੍ਹਾਂ ਕਰ ਰਹੇ ਨੇ। ਫੋਨ ਕਰ ਲਗਾ ਮੈਂ। ਕਰ ਲਗਾ। ਅੱਛਾ ਮੇਰੀ ਗੱਲ ਸੁਣੋ ਯਾਰ, ਤੁਹਾਨੂੰ ਪਤਾ ਗੁੱਡੀ ਤੇ ਪਾਬੰਦੀ ਹੈ, ਕਿੰਨੇ ਕਈ ਹਾਦਸਾ ਹੋਏ ਨੇ, ਹਾਂ ਤੁਸੀਂ ਫਿਰ ਨਹੀਂ ਪਾ ਜਾਂਦੇ? ਹਾਂ ਵੈਸੇ ਕੁਛ ਹੋ ਗਿਆ, ਕੈਮੀਕਲ ਤੋਂ ਡਰ ਆਇਆ ਵਾਂ, ਡੋਰ ਤੋਂ ਡਰ ਆਇਆ। ਕੈਮੀਕਲ ਜ਼ਿਆਦਾ ਖਤਰਨਾਕ ਹੈ, ਤੁਹਾਨੂੰ ਪਤਾ ਕੈਮੀਕਲ ਦੇ ਉੱਤੇ ਜਿਹੜਾ ਮਵਾਦ ਲੱਗਾ ਹੁੰਦਾ, ਚੀਰਾ ਨਾਲ ਚਲਾ ਜਾਏ ਤਾਂ ਕੈਂਸਰ ਦਾ ਖਤਰਾ। ਅੱਛਾ ਜੀ, ਤੁਸੀਂ ਫਿਰ ਉਹੀ ਕੰਮ ਕਰਦੇ ਹੋ? ਅਸੀਂ ਅੱਲ ਭਰੀ ਹੈ, ਅਸੀਂ ਤੁਹਾਡੇ ਕੋਲ ਸਿੱਖੇ ਹਾਂ। ਇਹਦੇ ਪਿਓ ਦੀ ਉਂਗਲ ਕੱਟੀ ਗਈ ਸੀ, ਇਹਨੇ ਗੁੱਡੇ ਟਾਈ ਸੀ, ਉਹਨੇ ਡੋਰ ਫੜੀ, ਇਹਨੇ ਖਿੱਚ ਮਾਰੀ, ਕੱਟੀ ਗਈ, ਫਿਰ ਨਹੀਂ ਮੁੜਦਾ। ਹਾਂ ਜੀ, ਹੋਇਆ ਦੇਖੋ ਉਹਨੂੰ ਗੌਰ ਨਾਲ। ਸੱਚ ਬੋਲੀ, ਤੇਰੇ ਪਿਓ ਦੀ ਉਂਗਲ ਕੱਟੀ ਗਈ ਜੀ? ਕੱਟੀ ਗਈ ਸੀ? ਨਹੀਂ, ਇਹ ਵੇਖੋ ਇਹਦਾ ਮੂੰਹ ਵੇਖੋ, ਇਹ ਝੂਠ ਮਰਿੰਦਾ। ਹਾਂ ਕਿਉਂ, ਉਹਨੂੰ ਕੀ ਲੋੜ ਹੈ? ਜਦੋਂ ਮੇਰਾ ਪਿਓ ਗੁੱਡੀ ਉਡਾਉਂਦਾ ਹੈ, ਹਾਂ ਜਦੋਂ ਮੇਰਾ ਪਿਓ ਗੁੱਡੀ ਉਡਾਉਂਦਾ ਹੈ, ਅੱਛਾ ਝੂਠ ਉਧਰ ਜੰਮੇ ਨਹੀਂ ਨਾ ਜੰਮੇ ਜੇ ਨਾ ਪਾਣਾ ਕਰ ਦੂੰ। ਯੈਸ, ਇਹ ਵੀਡੀਓ ਗੇਮ ਦਾ ਉਹ ਬਾਬਾ ਜਦੋਂ ਬੱਚੇ ਕਹਿ ਰਹੇ ਹੁੰਦੇ ਉਹ ਇਹਨਾਂ ਮੰਨੀਆਂ ਛੇਤੀ ਮਰ ਜਾਂਦਾ। ਓਏ ਅੱਖ ਵੀ ਲੜਾਣੀ ਹੈ ਤੇ ਗੁੱਡੀ ਵੀ ਉਡਾਣੀ। ਹੈਲੋ, ਆਪਣੀ ਜਗ੍ਹਾ ਤੇ ਬਹਿ ਬਹਿ ਬਹਿ। ਕਿੱਡੇ ਪਾਗਲ ਹੋਏ ਨੇ ਦੋਵੇਂ। ਦਿੱਲੀ ਛੱਡ, ਹੈ ਉਹਨੇ ਲਗਾ ਹੁਣ ਉਹ ਲਗਾ ਦਿੱਲੀ ਛੱਡ, ਕਰ ਕਰ ਪੁਲਿਸ ਨੂੰ ਫੋਨ ਕਰ। ਨਾਲੇ ਕੁੜੀ ਤੋਂ ਹੋ ਜਾਂਦੇ ਸਹੀ ਦਾ ਹਾਲ ਇਹਨਾਂ ਦਾ। ਸਰ ਮਾਦਰਤ, ਸਾਨੂੰ ਬਹੁਤ ਸ਼ੌਕ ਹੈ ਗੁੱਡ ਉਡਾਉਣ ਦਾ, ਬਹੁਤ ਸ਼ੌਕ ਹੈ। ਘਰ ਤੋਂ ਤੰਗ ਹੈ, ਕਿਸੇ ਦੇ ਵਲੀਮੇ ਤੇ ਵੀ ਜਾਵੇ ਤਾਂ ਗੁੱਡ ਉਡਾ ਦਿੰਦੇ ਨੇ। ਉਹ ਬੱਲੇਦਾਰ ਥੋੜੀ ਨੇ, ਹਾਂਜੀ ਨਾਲ ਦੇ ਘਰ ਚ ਦਿੰਦੇ ਨੇ, ਤੇ ਬੱਲੇਦਾਰ ਨਹੀਂ ਹੈ ਉਹ, ਜੋ ਜ਼ਿਆਦਾ ਘਰ ਹਮਸਾਏ ਹੈਗੇ ਨੇ। ਹਾਂਜੀ ਹਾਂਜੀ, ਉਹ ਵੀ ਗੱਲ ਦਾ ਕਹਿ ਰਿਹਾ ਬੱਲੇਦਾਰ ਨੂੰ, ਉਹ ਅੱਗੇ ਦਿੰਦੇ ਨੇ ਹਮਸਾਏ ਹੈਗੇ। ਹਮਸਾਏ ਦਾ ਗੁਜ਼ਾਰਾ ਹੁੰਦਾ ਹੈ। ਹਾਂਜੀ, ਹਮਸਾਏ ਨੂੰ ਤੰਗ ਕਰਨਾ ਕਿੰਨੀ ਬੁਰੀ ਗੱਲ ਹੈ ਤੁਹਾਨੂੰ ਪਤਾ। ਲੇਕਿਨ ਜਨਾਬ ਜਿਹੜਾ, ਸੋਰੀ ਇੱਕ ਦੋ ਵਟਾ ਦਿਓ। ਚੱਲ ਸੋ, ਇੱਕ ਮਿੰਟ ਜਰਾ, ਦੋ ਵਾਰੀ ਡਾਈ ਦੋ, ਇੱਕ ਮਿੰਟ ਖਲੋ ਜਰਾ। ਇਹ ਚੱਲਾ ਹੀ ਹੁਣ ਕਿੱਥੇ? ਇਹ ਪੁਲਿਸ ਕੋ। ਅੱਛਾ, ਕਰ ਕਰ। ਹੈਲੋ, ਉਠਾ ਜਾ, ਅਗਲਾ ਗੱਡੀ ਹੁੰਦਾ ਤੇ। ਸਰ ਮੈਂ ਸੱਚੀ ਮੁੱਚੀ ਪੁਲਿਸ ਬੁਲਾ ਲਾਂਗਾ, ਇਹਨਾਂ ਨੂੰ ਸਮਝਾ ਲਓ ਤੁਸੀਂ। ਤੁਸੀਂ ਫੋਨ ਨਹੀਂ ਕਦੀ ਕੀਤਾ ਪੁਲਿਸ ਨੂੰ? ਅਸੀਂ ਕਈ ਵਾਰੀ ਕੀਤਾ, 5,000 ਉਸੇ ਟਾਈਮ ਦਿੰਦੇ ਨੇ, ਛੁੱਟ ਜਾਂਦੇ ਨੇ ਉਸੇ ਟਾਈਮ ਦੇ, ਛੁੱਟ ਜਾਂਦੇ ਨੇ। ਕਿੰਨੀ ਵਾਰੀ ਫੜੇ ਗਏ? ਇਹ ਕੋਈ 20-25 ਵਾਰੀ ਫੜੇ ਗਏ ਨੇ। ਫਿਰ ਨਹੀਂ ਬਾਹਰ ਆ? ਹਾਂਜੀ ਜਨਾਬ, ਫੜੇ ਗਏ ਆ, 20-25 ਫੜੇ ਗਏ। 5,000 ਅਸੀਂ ਆਪਣੇ ਪੱਲੋ ਦਿੰਦੇ ਹਾਂ। ਤੁਹਾਡੇ ਕੋਲ ਕਿੱਥੋਂ ਆਉਂਦੇ? ਅਸੀਂ ਡਾਕੇ ਮਾਰਨੇ, ਸਾਡੇ ਕੋਲ ਮਾਰੀ ਚਾਲੀ ਸੀ ਕੋ ਲੈ ਕੇ ਦਿੰਦੇ ਆ ਨਾ। ਜਿੱਦ ਤੁਹਾਡਾ ਪਿਓ ਵੀ ਨਹੀਂ ਬਣਾ? ਨਹੀਂ, ਇੱਕ ਪਿਓ ਨਹੀਂ ਨਾ, 25-26 ਨੇ ਹਰੇ, ਕਦੀ ਕੋਈ ਦੇ ਨਹੀਂ। ਉਹਨਾਂ ਦੋਵਾਂ ਦੇ ਮੂੰਹ ਵੇਖੋ ਤੁਸੀਂ, ਕੀ ਅਜੀਬ ਜਿਹਾ ਨੇ। ਕੀ ਨੇ ਪਿਓ? ਭਰਾ ਕੋਲੋਂ ਅੱਲਾ ਲਿਓ, ਤੁਸੀਂ ਤਾਂ ਸਾਡੇ ਮੂੰਹ ਆਲ ਪੈ ਗਏ। ਇਹਨਾਂ ਨਾਲ ਇਹਨਾਂ ਨਾਲ ਮੇਰਾ ਫਾਨ ਡੈਡੀ, ਇਹਨੂੰ ਕਿਸੇ ਨੇ ਕਿਹਾ ਤੂੰ ਉੱਥੇ ਗਲੋ ਆ ਰਿਹਾ, ਉਹ ਤਾਂ ਉੱਥੇ ਗਲੋਤਾ ਹੈ, ਬੈਠਾ ਹੋਇਆ, ਬੈਠਾ ਖਲੋਤਾ, ਵੇਖਿਆ ਕਰ ਬੜਾ ਧਿਆਨ ਨਾਲ, ਤੇ ਗੁੱਡੀਆਂ ਡਾਣੀਆਂ ਛੱਡ ਛੱਡ। ਡੋਰ ਫਾਰ ਗੁੱਡੀ ਦਾ, ਦਿੱਲੀ ਛੱਡ, ਫੋਨ ਕਰ ਪੁਲਿਸ ਨੂੰ, ਫੋਨ ਕਰ। ਵੇਖ ਲਓ ਸਰ, ਤੁਸੀਂ ਕੀ ਕਰਨ ਦੇ ਹੋ? ਤੁਹਾਡੇ ਕੋਲ ਲੈ ਕੇ ਆਇਆ ਮਸਲਾ ਸੀ, ਇਹ ਤੁਹਾਨੂੰ ਕਿਆ ਲਾਇਆ? ਡੋਰ ਛੱਡ, ਡੋਰ ਛੱਡ, ਭਾਵੀ ਚੰਗੀ ਪੜੋ, ਵੀ ਚੰਗੀ ਪੜੋ, ਚੰਗੀ ਪੜੋ, ਮੈਂ ਕਰਦਾ ਤੁਹਾਨੂੰ ਚੰਗੀ ਪੜਾ ਦਿਆਂ, ਬੰਦ ਕਰ ਯਾਰ ਇਹਨੂੰ, ਇਹ ਕੰਮ ਇਹ ਕੰਮ ਨਹੀਂ ਇੱਥੇ ਕਰਨਾ। ਪੇਚਾ ਸੋ ਲੱਗ ਗਿਆ, ਪੇਚਾ ਲੱਗ ਗਿਆ, ਪੇਚਾ ਡੋਰ ਤੋੜ ਦੀ, ਟੁੱਟ ਗਈ। ਚੰਗਾ ਹੋਇਆ,
ਮਹੱਲੇ ਚ ਲੋਕਾਂ ਦੇ ਬੱਚੇ ਵੀ ਫਿਰਦੇ ਨੇ, ਵੱਡੇ ਲੋਕ ਵੀ ਫਿਰਦੇ ਨੇ, ਕਿਸੇ ਨੂੰ ਅਗਰ ਕੋਈ ਗਰਦਨ ਤੇ ਜਾਂ ਮੂੰਹ ਤੇ ਜਾਂ ਕਿਤੇ ਫਿਰ ਗਈ ਤੇ ਗਲਤ ਗੱਲ ਹੈਗੀ। ਹੁਣ ਤੁਸੀਂ ਕਹਿੰਦੇ ਸੀ ਕੁੱਟੀ ਨਾ, ਹਕੂਮਤ ਨੇ ਵੀ ਇਸ ਚੀਜ਼ ਤੇ ਪਾਬੰਦੀ ਲਾਈ, ਤੁਸੀਂ ਹਕੂਮਤ ਤੇ ਪਾਕਿਸਤਾਨ ਦੀ ਗੱਲ ਕਿਉਂ ਨਹੀਂ ਮੰਨਦੇ? ਕੀ ਤੇਰਾ ਕੀ ਵੱਡੇ ਗੁੱਡੇ ਦੀ ਪੁੱਛ ਅੜ ਗਿਆ ਤੂੰ? ਪੁੱਛ ਅੜ ਗਿਆ ਉਹ ਨਹੀਂ ਸਕਦਾ, ਪੁੱਛ ਮੇਰੇ ਕੋਲ ਘਾਟੀ ਹੋਵੇ ਮੈਂ ਤੁਹਾਨੂੰ ਲੱਗਦਾ ਪੁੱਛ ਤੂੰ ਬੰਦਾ ਦੱਸ ਦਿਆਂ। ਇਹ ਪੁੱਛ ਨਹੀਂ ਐ, ਜਦੋਂ ਬਾਹਰ ਨਹੀਂ ਚੱਲਦੀ ਗੁੱਡੀ ਕਿਵੇਂ ਡਾਂਦੇ ਹੋ ਤੁਸੀਂ? ਕਿਵੇਂ ਡਾਂਦੇ ਹੋ? ਕੰਨੀ ਦੇਖ ਕੇ ਕੰਨੀ, ਇੱਕ ਬੰਦਾ ਸਾਡੇ ਕੋਲ ਕੰਨੀ ਵਰਗਾ ਮੂੰਹ ਆਉਂਦਾ, ਉਹ ਸਾਨੂੰ ਕੰਨੀ ਦਿੰਦਾ। ਕਿੱਥੇ ਉਹ ਆ ਰਿਹਾ ਵੇ? ਉਹ ਵੇ ਆ ਗਏ। ਇਹ ਕੌਣ ਐ? ਕੰਨੀ ਦੇ ਦੇ ਦੱਸ, ਕੰਨੀ ਕਿੱਦਾਂ ਦੇ ਦੀ ਐ? ਕਿਸ ਤਰ੍ਹਾਂ ਦੇ ਦੀ ਦੱਸ ਰਹਾ ਨੂੰ? ਕੀ ਮਸਲਾ ਵੀ ਤੇਰਾ? ਇਹ ਰੋਜ਼ ਮੈਨੂੰ ਕਹਿੰਦੇ ਕੰਨੀ ਦੇ ਮੈਂ ਇਹਨਾਂ ਦਾ ਭਰਮਈਆ ਲੱਗਦਾ। ਤੇਰਾ ਮੂੰਹ ਕੰਨੀ ਵਾਲਾ, ਤੈਨੂੰ ਇਸ ਕੋਲੋਂ ਕਹਿੰਦੇ ਕੰਨੀ ਦੇ। ਓਏ ਏਡਾ ਕਾਲਾ ਭਨੋਇਆ ਰੱਖਿਆ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਮੈਂ ਤਾਂ ਭਰਮਈਆ ਮੇਰਾ ਥੋੜੀ ਹੈ, ਤੇਰਾ ਹੈ। ਤੁਸੀਂ ਭਰਾ ਨਹੀਂ ਹੋ, ਅਸੀਂ ਭਰਾ ਕੇ ਸਾਨੂੰ ਦੋਵਾਂ ਨੂੰ ਕਹੀ ਜਾਂਦੇ। ਆ ਮੇਰੇ ਅੱਬੇ ਤੋਂ ਦੂਸਰੀ ਲਾਜ ਤੋਂ ਮੁੰਡਾ ਹੈ, ਭਰਾ ਹੀ ਹੋਇਆ ਨਾ? ਨਹੀਂ ਨਹੀਂ ਨਹੀਂ, ਇਹ ਮੇਰੇ ਅੱਬੇ ਤੋਂ ਦੂਸਰੀ ਬੁੱਧੀ ਦਾ ਬੁੱਢਾ ਹੈ, ਦੂਸਰੀ ਭਰਾ ਹੈ, ਦੂਸਰੀ ਬੁੱਢੀ, ਦੂਸਰੀ ਬੀਵੀ ਦਾ ਬੇਚਾ, ਬੀਵੀ ਦਾ ਬੇਚਾ। ਕਰ ਨਹੀਂ ਫੜਨਾ ਨਾ, ਭਾਵੇਂ ਇਧਰੋਂ ਫੜ ਲੈ ਭਾਵੇਂ ਨਹੀਂ ਫੜ ਲੈ, ਲੇਕਿਨ ਇਹਨੂੰ ਕੰਨੀ ਕਹਿੰਦੇ ਤੇ ਲੇਕਿਨ ਇਹਦਾ ਕੰਨੀ ਵਰਗਾ ਮੂੰਹ ਸਾਨੂੰ ਕੰਨੀ ਦਿੰਦਾ। ਇਹਨੇ ਲਾਉਣਾ ਖਾਤਾ ਤੇ ਕੁੱਤਾ ਰੱਖਿਆ ਨੇ, ਖਾਤਾ ਦੇ ਉੱਤੇ ਰਹਿੰਦਾ ਤਾਂ ਕਾਲਾ ਹੈ। ਕਿਆ ਜਨਮ ਰੱਖਿਆ ਓਏ ਕਾਲੇ ਬੁੱਢੇ ਵਰਗਾ ਤੇਰਾ ਮੂੰਹ ਹੈ ਹੈ? ਤੇਰਾ ਕਿਤੇ ਬੜਾ ਸੋਹਣਾ, ਤੇਰਾ ਉਸ ਤੋਂ ਵੀ ਗੰਦਾ ਹੈ। ਸ਼ੈਤਾਨੀਆ ਨਾ ਹੋਣ ਤੇ ਤੁਸੀਂ ਦੋਵੇਂ ਜੱਫੀ ਪਾਓ ਸ਼ਹਿਰ ਚ ਨਾਲੀਆਂ ਨਿਕਲ। ਮੈਂ ਤੈਨੂੰ ਮੁਕੰਮਲ ਹੋਏਗਾ ਸ਼ਾਮਲ ਹੈ ਤੁਸੀਂ ਵਿੱਚ ਤੇਰੇ ਕੋਲ ਬੈਠਾ ਮੁੜਨਾ ਕਿ ਨਹੀਂ ਮੁੜਨਾ ਤੁਹਾਨੂੰ ਦੱਸੋ, ਜਾਂ ਅਸੀਂ ਕੁਛ ਕਰੀਏ ਤੁਹਾਡੇ ਖਿਲਾਫ਼? ਤੁਸੀਂ ਜਿਵੇਂ ਆਰਡਰ ਲਾਉਂਦੇ ਹੋ ਹੋਏਗਾ, ਅਦਾਲਤ ਚੱਲ ਲੈਣੀ ਚਾਹੀਦੀ। ਤੁਸੀਂ ਨਹੀਂ ਮੁੜ ਸਕਦੇ, ਤੁਸੀਂ ਵਾਰ ਵਾਰ ਗੁੱਡੀਆਂ ਉਡਾਉਣੀਆਂ ਸ਼ੁਰੂ ਕਰ ਦਿੰਦੇ ਹੋ। ਜਨਾਬੇ ਦਾ ਅਸੀਂ ਤਾਲਾ ਲਾ ਦੇਣੇ ਛੱਤ ਤੇ। ਸਰ ਤੁਹਾਡੀ ਮਿਹਰਬਾਨੀ, ਇਹਨਾਂ ਨੂੰ ਮਨਾ ਕਰੋ, ਇਹਨਾਂ ਦੀ ਵਜ੍ਹਾ ਤੋਂ ਸਾਡੇ ਬੱਚੇ ਪਰੇਸ਼ਾਨ ਹੁੰਦੇ ਆ। ਇੰਨੀਆਂ ਅਖਬਾਰਾਂ 'ਚ ਖਬਰਾਂ ਆਉਂਦੀਆਂ, ਛੋਟੇ ਛੋਟੇ ਮਾਸੂਮ ਬੱਚਿਆਂ ਦੀ ਗਰਦਨ ਕੱਟ ਜਾਂਦੀ। ਹਾਂਜੀ, ਕੀ ਫਾਇਦਾ ਤੁਹਾਨੂੰ? ਇਹਦੀ ਵੱਡੀ ਚਲੀ ਸੀ, ਉਹ ਸ਼ੁਕਰ ਲੈਟ ਆ ਗਈ, ਮੈਂ ਵੇਖ ਲਿਆ, ਮੈਂ ਕੋਈ ਮਤਲਬ ਗੱਲ ਹੁੰਦਾ ਪੁੱਛ ਲਓ। ਹਾਂਜੀ, ਦੂਸਰਾ ਆਪਣੇ ਤੁਸੀਂ ਰੰਗ ਵੇਖੋ, ਗੁੱਡੀਆਂ ਉਡਾ ਉਡਾ ਕੇ ਕੀ ਹਾਲਤ ਬਣਾ ਲਈ ਤੁਸੀਂ ਆਪਣੀ। ਕਿੱਡੇ ਭੈੜੇ ਐਕਸ਼ਨ ਕਰ ਰਹੇ ਆ, ਦੇਖੋ ਬੋਲਣਾ, ਜਦੋਂ ਕਾਲਟ ਨੂੰ ਮਰਿਆ ਹੁੰਦਾ ਇਹੋ ਜਿਹਾ ਬੋਲਣਾ। ਇੱਧਰ ਦੇਖੋ ਸੁੱਕਰੇ ਪਾਇਆ ਹੈ ਨਾ, ਓਏ ਤੂੰ ਸਾਨੂੰ ਮਾਰ ਦਿੰਦਾ ਨਾਮ ਦੀ ਟੈਨਸ਼ਨ ਬਾਅਦ ਤੂੰ ਉਹਨਾਂ ਨੂੰ ਦੱਸ। ਤੈਨੂੰ ਤਾਂ ਸੱਤਿਆ ਕੰਨੀ ਦੇਣ ਵਾਸਤੇ ਹੀ ਦੇਣੀ ਕਰਦੇ, ਤੂੰ ਉਲਟਾ ਸਾਡੇ ਉੱਤੇ ਚੜਿਆ ਖਲੋਤਾ। ਕੋਈ ਨਹੀਂ, ਹੁਣ ਕੰਨੀ ਦੇਗਾ ਨਹੀਂ। ਅੱਛਾ ਮੈਨੂੰ ਤੁਸੀਂ ਆ ਦੱਸੋ ਕੀ ਕਰਨਾ, ਫੈਸਲਾ ਕੀ ਹੈ? ਯਾਰ ਫੈਸਲਾ ਹੈ ਕਿ ਤੁਸੀਂ ਗੁੱਡੀਆਂ ਉਡਾਉਣੀਆਂ ਬੰਦ ਕਰੋ। ਠੀਕ ਹੈ, ਸ਼ੌਕ ਪੂਰੇ ਨਹੀਂ ਹੁੰਦੇ, ਇਹ ਸ਼ੌਕ ਪੂਰਾ ਕਰਨਾ ਹੈ ਨਾ, ਤੁਸੀਂ ਕਿਸੇ ਮੈਦਾਨੀ ਲਾ ਕੇ ਜੇ ਜਾਓ, ਠੀਕ ਹੈ, ਜਿੱਥੇ ਕੋਈ ਆਵਾਜ਼ ਨਾ ਹੋਵੇ, ਕੋਈ ਮੋਟਰਸਾਈਕਲ ਵਗੈਰਾ ਚਲਾਉਣ ਵਾਲੇ ਬੰਦੇ ਨਾ ਹੋਣ, ਉੱਥੇ ਗੁੱਡੀ ਉਡਾਓ, ਉੱਥੇ ਆਪਣਾ ਸ਼ੌਕ ਪੂਰਾ ਕਰ ਲਵੋ। ਚਲੋ ਤੁਹਾਡੀ ਗੱਲ ਅਸੀਂ ਵੀ ਮੰਨ ਲਈਏ, ਸਾਨੂੰ ਕੋਈ ਗਰਾਊਂਡ ਜਾਂ ਕੋਈ ਪਾਰਕ, ਸਾਨੂੰ ਕੋਈ ਚੀਜ਼ ਦਵੋ ਨਾ, ਕਿੱਥੇ ਉਡਾਈ ਦੀ? ਯਾਰ ਗਰਾਊਂਡ ਤੁਸੀਂ ਸਮੁੰਦਰ ਚਲ ਜਾਓ, ਕਰਾਚੀ ਚਲ ਜਾਓ, ਕਰਾਚੀ ਇੱਥੋਂ ਲੋਰੋ, ਕਰਾਚੀ ਜਾਈਏ, ਉੱਥੇ ਕਿਰਾਏ 'ਤੇ ਘਰ ਲਓ, ਸ਼ੌਕ ਪੂਰਾ ਨਹੀਂ ਕਰਨਾ। ਹਾਂ ਤਾਂ ਫਿਰ ਤਾਂ ਬੰਦਾ ਆਪਣੀ ਸ਼ੇਖਪੁਰੇ ਪਸੰਦ ਖੁੱਲਦੀ, ਉੱਥੇ ਤਾਂ ਜਾਈਏ ਜਾ ਕੇ ਸ਼ੇਖਪੁਰੇ ਪਸੰਦ ਖੁੱਲਦੀ। ਹਾਂ ਤੁਹਾਡੀ ਮਿਹਰਬਾਨੀ, ਮੈਂ ਕਹਿੰਦਾ ਅਗਰ ਹਕੂਮਤ ਅੱਬਲ ਤੇ ਖੋਲਦੀ ਨਹੀਂ ਪਸੰਦ, ਕਦੀ ਨਹੀਂ ਖੋਲੀ, ਕਿਸੇ ਵੀ ਹਕੂਮਤ ਨੇ ਨਹੀਂ ਖੋਲਿਆ ਅੱਜ ਤੱਕ ਜਿੰਨੀਆਂ ਵੀ ਹਕੂਮਤਾਂ ਆਈਆਂ ਨੇ, ਤੇ ਜੇ ਖੁੱਲ ਵੀ ਜਾਵੇ ਤਾਂ ਤੁਸੀਂ ਨਾ ਉਡਾਉਣਾ, ਤੁਹਾਡੀ ਮਿਹਰਬਾਨੀ। ਠੀਕ ਹੋ ਗਿਆ, ਬੱਚਿਆਂ ਦਾ ਖਿਆਲ ਕਰੋ, ਅਸੀਂ ਤੋਬਾ ਕਰ ਲੈਂਦੇ ਹਾਂ। ਤੇ ਇਹਨੇ ਵੀ ਕੀਤੀ ਆਪਣਾ ਜਲੰਧਰ ਦੇ ਮੋਚੀ ਨੇ, ਕਿਹਨਾਂ ਨੇ? ਮੈਂ ਬੁੱਢੀ ਤੋਬਾ ਕਰ ਲੈਣਾ, ਸਾਡੀ ਇੱਕ ਸ਼ੇਰ ਸੁਣਾ ਦੇ ਦਿਓ। ਸੁਣਾਓ ਇੱਕ ਸ਼ੇਰ, ਸੁਣਾਤਾ ਹੂੰ ਜ਼ਰਾ ਗੌਰ ਸੇ ਸੁਣੀਏ। ਕੈਸੀ ਗੱਲ ਹੈ, ਸ਼ੇਰ ਕੁੱਤਾ ਸੁਣਾਉਣ ਲੱਗਾ? ਇੱਕ ਸ਼ੇਰ ਸੁਣਾਤਾ ਹੂੰ ਜ਼ਰਾ ਗੌਰ ਸੇ ਸੁਣੀਏ। ਉਹ ਜਾਣ ਦੇ ਵੇ, ਉਹ ਜਾਓ, ਮੈਂ ਨਹੀਂ ਸੁਣਾਤਾ ਕਿਸੇ ਹੋਰ ਸੇ ਸੁਣੀਏ। ਸਰ ਗਰਾਊਂਡ ਬਹੁਤ ਦੂਰੇ, ਮੈਂ ਇੱਥੇ ਉਡਾਣੀ ਹੈ। ਤਾਂ ਇੱਥੇ ਉਡਾਏਗਾ ਤਾਂ ਉਹ ਪੁਲਿਸ ਨੂੰ ਫੋਨ ਕਰਨਗੇ, ਫਿਰ ਕੀ ਕਰੇਗਾ? ਤਾਂ ਪੁਲਿਸ ਨੂੰ ਫਿਰ 5,000 ਦੇ ਦਾਂਗੇ ਨਾ। 5,000 ਦੇ ਦਾਂਗੇ ਭਾਵੇਂ ਨਾ, ਉੱਧਰ ਮੂੰਹ ਕਰੋ ਉੱਧਰ ਦਾ ਮੱਛਰ ਮਰ, ਤੁਹਾਡੇ ਵੀ ਵੇਖ ਕੇ ਆਈਏ ਤੁਸੀਂ। ਮੱਛਰ ਦੇ ਮੂੰਹ ਕੋ ਆ ਕੇ ਕਹਿੰਦਾ ਕੂੰ ਇਨੇਕਾ ਗੋਲੀਆਂ ਮੱਛਰ, ਕਹਿੰਦਾ ਅੱਬਾ ਤੂੰ ਡਰਦਾ ਛੱਤ ਤੇ ਨੀ ਜਾਂਦਾ? ਅੱਛਾ ਜੀ, ਇਹ ਭਾਈ 25-26 ਕਾਂ ਇਕੱਠੇ ਹੋ ਜਾਂਦੇ, ਅਗਲੇ ਸਮੇਂ ਤੇ ਸਾਡਾ ਮੁਰਸ਼ਦ ਆਇਆ ਦੰਦੇ ਨਾਲ ਕੋਲ ਖੋ ਕੇ ਕਹਿਣ ਦਿਆ ਸੀ ਤੂੰ ਮੇਰੇ ਤੋਂ ਬਹੁਤਾ ਗੰਦਾ। ਹਾਂ
पेशाब कर बच्चे दवाता लेके थले आ रहे शीशा वेखण दे फरवा दफना देने बकवास ना कर तमाश भी नहीं है ना उनते ना नू सर जी समझाओ कुछ मैं सर नू डरदा हाथ नहीं लौंदा किधर मेरा वजू ना टूट गया लाई भी ना इसलिए इन्होंने पड़ी डाई सी पूछो नहीं डाई मैं सर मेरी गल सुनो इन्हां तिन्ना नू डरदा कुछ नहीं कहंदा किते मजबी लड़ाई ना चल पवे नहीं छोड़ो मजबी सर मजबी लड़ाई नहीं छोड़ो पूछो ना गुड्डा नहीं डाया परसों नहीं वो किथे उड़ांदी गुड्डे नहीं वो लगदे नहीं वो छोटे छोटे ते भैन भरा ने सेल ले रहे हो ते शरीफ हो रहे थे ना शरीफ हो रहे थे क्यों ना सैड ना शरीफ किवे शरीफ लगदे तो दसो मिलदे बहुत गलत काम है कुड़िया उड़ान गे जी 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 तुसी तो 5000 देके बच जांदे कोई होर उड़ाएगा वो फड़ा जाएगा वो 5000 नहीं होएगा तो फिर की करेगा मेरे भाई ने कोई 9 साल कैद कटी किस तरह चिड़िया घर पूछ लो प्रणाले चो निकल के बाहर दौड़ जाता सर इन्हों बात कर लो तुम क्यों नहीं बात करते मेरी गल सुनो जो बात नहीं ना आते पुलिस नूं फोन कर दिया करो पुलिस नूं मैं फोन किया फिर छाते से बारो ताला लाया इन्होंने हाँ जी पुलिस पौड़ी ला के उ चढ़न लगी है अच्छा इस अन्नी देने उत्तों पौड़ी खिंच ले पुलिस ला के अन्नी तो मैनू की और किसी गोटी की डोर वर्गा तेरा मूह है सर देखा ना तुम बात नहीं होंगे देखो मेरा भरा कि ट्रेनर झूठा ला रहा है बैठा देखो कि मैं तमीज ही नहीं है तमाश भी नहीं जाना हुण ते महल्ले च तमाशा लाया वेखो तुसीं लोकां दे बच्चे खराब कर दे आ तमाश भी ना अपने पल्ले तमाश भी नहीं देखदे ना पुछ लो की देखदे आ गलत काम है तेरे कोई सही काम है कानून बहुत सख्त हो गया अपने वाले साहब इज्जत करते हाँ जी करने हैं कारण पता है वाले साहब भी ना चुके जा रहे हाँ जी हाँ जी इसलिए उस टाइम मौके पे भाग भी जाओगे ना हाँ कैमरे लग गए ना हर जगह सेफ सिटी वाले ने कैमरे लाए ना कभी रिकॉर्डिंग हो जानी है बिल्कुल सही पड़े जाना है ਤੁਸੀਂ ਅੱਜ ਤੋਂ ਬਾਅਦ ਤੋਬਾ ਕਰ ਲਓ ਤੁਸੀਂ ਕੋਈ ਹੋਰ ਸ਼ੌਕ ਪਾ ਲਓ ਲੁੱਡੋ ਖੇਲ ਲਓ ਕੋਈ ਹੋਰ ਚੀਜ਼ ਕਰ ਲਓ ਗੇਮ ਖੇਲ ਲਓ ਕੈਸੀ ਗੱਲ ਹੈ ਸਮ ਕਰ ਲੁੱਡੋ ਖੇਲ ਲਓ ਲੁੱਡੋ ਖੇਲ ਲਓ ਕੈਸੀ ਗੱਲ ਲੁੱਡੋ ਖੇਲ ਹੀ ਨਹੀਂ ਸਕਦਾ ਲੁੱਡੋ ਤੇ ਜਿਹੜਾ ਸੱਪ ਹੁੰਦਾ ਉਹਦੇ ਵਰਗਾ ਤੇ ਆਪ ਹਾਂ ਉਹ ਵਾਪਰ
ਸਰ ਤੁਹਾਡੀ ਮਿਹਰਬਾਨੀ ਇਹਨਾਂ ਨੂੰ ਸਮਝਾਓ ਨਹੀਂ ਤਾਂ ਮੈਂ ਫੋਨ ਕਰ ਲਗਾ ਜੇ ਗੱਲ ਜੇ ਸਿੱਧੀ ਜੇ ਮਾਫੀ ਮੰਗਦੇ ਨੇ ਬਸ ਫੋਨ ਨਾ ਕਰੀ ਯਾਰ ਹਾਂ ਅਸੀਂ ਸਾਹ ਹੋਰਾਂ ਦੀ ਗੱਲ ਮੰਨਦੇ ਲਈ ਅਸੀਂ ਅੱਜ ਤੋਂ ਬਾਅਦ ਗੁੱਡੀ ਨਹੀਂ ਉਡਾਵਾਂਗੇ ਤੇ ਜਿਹੜੀਆਂ ਪਈਆਂ ਉਹਨੂੰ ਅੱਗ ਲਾ ਦੋ ਬਸ ਜਾਂਦੇ ਅੱਗ ਲਾ ਦੇਣੀ ਬਸ ਅੱਜ ਜਿਹੜੇ ਮੇਰੇ ਅੱਗ ਲਾ ਕੇ ਨਾ ਅੱਗ ਲਾ ਕੇ ਨਾ ਗੱਲ ਸੁਣੋ ਗੁੱਡੀਆਂ ਨੂੰ ਅੱਗ ਲਾ ਕੇ ਤੇ ਉੱਤੇ ਆ ਬੈ ਜਾਣਾ ਤੂੰ ਆਹ ਕੀ ਗੱਲ ਹੈ ਠੀਕ ਹੈ ਤੇ ਨਹੀਂ ਉਹਨੂੰ ਸਮਝਾਓ ਚਲੋ ਤੁਸੀਂ ਇੱਕ ਮਿੰਟ ਬਸ ਗੱਲ ਖਤਮ ਕਰੋ ਤੁਸੀਂ ਅੱਗ ਤੋਂ ਬਾਅਦ ਗੁੱਡੀ ਨੂੰ ਉਡਾਣੀ ਸਰ ਉਹ ਜਿਹੜੀ ਮੇਰੇ ਕੋਲ ਬੋਰ ਪਈ ਨਾ ਉਹ ਤੁਸੀਂ ਮੇਰੇ ਨਾਲ ਚਲੋ ਘਰ ਮੈਂ ਤੁਹਾਨੂੰ ਆਪ ਆਪਣੇ ਹੱਥੀ ਸਾਰ ਕੇ ਦਿਖਾਣਾ ਨਹੀਂ ਤੁਸੀਂ ਇਹਨਾਂ ਦੇ ਸਾਹਮਣੇ ਬਸ ਸਾੜ ਦੇਣੀ ਠੀਕ ਹੋ ਗਿਆ ਸਾਡੇ ਸਾਹਮਣੇ ਸਾੜ ਦੇ ਆਪੇ ਇਹਨਾਂ ਦੇ ਬੱਚੇ ਨੂੰ ਆਏ ਨੇ ਮੈਨੂੰ ਪਤਾ ਸਾੜ ਦੇਣੀ ਇਹਨਾਂ ਦੇ ਸਾੜ ਦੇਣੀ ਸਾੜ ਦੇਣੀ ਠੀਕ ਹੋ ਗਈ ਸਰ ਆਉਣ ਤੋਂ ਮੈਂ ਤੋਬਾ ਕਰਨਾ ਵਾ ਮੈਂ ਮਾਫੀ ਕਰਨਾ ਵਾ ਮਾਂ ਦਾ ਤਾਂ ਗੁੱਡੀ ਨੂੰ ਡਾਉਂ ਬਸ ਠੀਕ ਹੈ ਕੰਨ ਫੜ ਲੈ ਤੂੰ ਵੀ ਕੰਨ ਫੜ ਮੂੰਹ ਉਧਰ ਨੂੰ ਕਰ ਲੈ ਨਾਲੇ ਕੰਨ ਫੜੇ ਕਿ ਕੈਂਚੀਆਂ ਚਲਾ ਰਿਹਾ ਬੰਦਿਆਂ ਤੇਰਾ ਕੰਨ ਫੜ ਆਇਆ ਕੰਨ ਨਹੀਂ ਠੀਕ ਹੋ ਗਏ ਠੀਕ ਹੋ ਗਿਆ ਸੀ ਤੁਹਾਡੀ ਮਿਹਰਬਾਨੀ ਤੁਸੀਂ ਮਸਲਾ ਸਾਡਾ ਹੱਲ ਕਰਤਾ ਤੇ ਤੁਸੀਂ ਸਾਡੀ ਕੰਨੀ ਨਹੀਂ ਦੇਣੀ ਉਹਨੂੰ ਉਹਨਾਂ ਦੀ ਕੰਨੀ ਦੇਣੀ ਬਸ ਠੀਕ ਹੋ ਗਿਆ ਯਾਰ ਤੁਸੀਂ ਹੁਣ ਜਾਓ ਜਾ ਕੇ ਆਪਣਾ ਕੰਮ ਗੁੜੀਆਂ ਦੋ ਦਿਨਾਂ ਸਾਨੂੰ ਚਲਾ ਦੇਣੀ ਠੀਕ ਹੈ ਥੈਂਕ ਯੂ ਸਾਹਿਬ ਜੀ ਸਲਾਮਾਂ ਸਰ ਆਨੇ ਬਾਅਦ ਭਾਈ ਆ ਸਾਨਾ ਜੱਪੀ ਡਾਲੋ ਤਾਂ ਕੋਈ ਗੁੱਡੀ ਨੂੰ ਟੇਕੀ ਜੱਪੀ ਡਾਲੋ ਉਧਰ ਨੂੰ ਮੂੰਹ ਕਰੋ ਠੀਕ ਹੋ ਤੋ ਨਾਜ਼ਰ ਆਪਨੇ ਦੇਖਿਆ ਕਿ ਅੱਜ ਹਮਨੇ ਜਿਸ ਮਸਲੇ ਤੇ ਬਾਤ ਕੀ ਹੈ ਉਹ ਅਫਤਾਰ ਬਾਤ ਹੈ ਤਾਂਵਾਦੀ ਸਟੈਂਪ ਨੂੰ ਨਾ ਜੁਲਮ ਹੋ ਚੁੱਕਾ ਹੈ ਔਰ ਇਸ ਸੇ ਲੋਕੋ ਕੀ ਬਹੁਤ ਜਾਨੋਂ ਕਾ ਜ਼ਿਆ ਹੋ ਗਿਆ ਜਿਸਕੋ ਹਮ ਪੂਰਾ ਨਹੀਂ ਕਰ ਸਕਤੇ ਇਸ ਲਈ ਇਸ ਵੀਡੀਓ ਕੋ ਜ਼ਿਆਦਾ ਸੇ ਜ਼ਿਆਦਾ ਸ਼ੇਅਰ ਕਰੇ ਤਾਂ ਕਿ ਹਰ ਉਹ ਇਨਸਾਨ ਕੇ ਪਾਸ ਪਹੁੰਚੇ ਜੋ ਤਾਂਵਾਦੀ ਕਾ ਸ਼ੋਕ ਰਹਿਤਾ ਹੈ ਤਾਂ ਕਿ ਉਹਨਕੋ ਪਤਾ ਚਲੇ ਕਿ ਤਾਂਵਾਦੀ ਕਿਤਨੀ ਨੁਕਸਾਨਦੇਹ ਹੈ ਇਸਕੇ ਕਿਆ ਕਿਆ ਨੁਕਸਾਨਾਤ ਹੈ ਔਰ ਇਸ ਸੇ ਉਹਨਕੋ ਕਿਆ ਨੁਕਸਾਨ ਹੋ ਸਕਤਾ ਹੈ ਕਿਉਂਕਿ ਕਾਨੂੰਨੀ ਕਾਰਵਾਈ ਬਹੁਤ ਸਖ਼ਤ ਹੋ ਚੁੱਕੀ ਹੈ ਮੋਬਾਈਲ ਜੋ ਗਾੜੀਆਂ ਚੱਲਦੀਆਂ ਪੁਲਿਸ ਕੇ ਉੱਤੇ ਬੈਨਰ ਵਗੈਰਾ ਲਗਾ ਹੋਤੇ ਹੈ ਤੋ ਇਸ ਚੀਜ਼ ਨੂੰ ਸ਼ੇਅਰ ਕਰੇ ਤਾਂ ਕਿ ਹਰ ਬੰਦਾ ਇਸ ਚੀਜ਼ ਸੇ ਬਚ ਸਕੇ ਔਰ ਹਮਾਰੀ ਜੋ ਕੀਮਤੀ ਜਾਨੇ ਜ਼ਾਇਆ ਹੋਤੀ ਹੈ ਵੋ ਵੀ ਬਚ ਸਕੇ ਮੈਂ ਹੂੰ ਆਪਕਾ ਮੇਜ਼ਬਾਨ ਮੁਹੰਮਦ ਇਮਰਾਨ ਦੁਆ ਮੇਂ ਯਾਦ ਰੱਖੀਏਗਾ ਖੁਦਾ ਹਾਫਿਜ਼